ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਅੱਜ ਸਾਡੇ ਕੋਲ ਅਮਨ ਬਿਟੀਆ ਆਈ ਹੋਈ ਹੈ ਤੇ ਚੰਦਰ ਭਾਜੀ ਆਏ ਹੋਏ ਨੇ ਆਪਣੇ ਜੀ ਨਿਊਜ਼ ਤੋਂ ਨੇ। ਇਹ ਹਮੇਸ਼ਾ ਆਪਣੇ ਇੱਕ ਜ਼ਰੀਆ ਇਨਸਾਨੀ ਦੀ ਟੀਮ ਦੀ ਆਵਾਜ਼ ਘਰ ਘਰ ਪਰਿਵਾਰਾਂ ਤੱਕ ਪਹੁੰਚਾਉਂਦੇ ਨੇ। ਬਕਾਇਦਾ ਆਪਣੀ ਹਰ ਮਹੀਨੇ ਸੇਵਾ ਵੀ ਪਾ ਕੇ ਜਾਂਦੇ ਨੇ। ਅੱਜ ਦੀਪਾਵਲੀ ਦੀ ਵਿਸ਼ ਕਰਨ ਵਾਸਤੇ ਆਏ ਸੀ ਕਿ ਮੇਰੀ ਲੰਮੀ ਉਮਰਾਂ ਵਾਸਤੇ ਅਰਦਾਸ ਵੀ ਕਰਨ ਆਏ ਸੀਗਾ। ਤੁਹਾਡੇ ਦਿਲੋਂ ਧੰਨਵਾਦ ਬੇਟਾ ਕਿ ਤੁਹਾਡੇ ਬੱਚਿਆਂ ਦਾ ਆਸ਼ੀਰਵਾਦ ਵੀ ਤੁਹਾਡੇ ਵੀਰ ਨਾਲ ਹੈਗਾ ਤੇ ਇਹਨਾਂ ਬੱਚਿਆਂ ਵਾਸਤੇ ਵੀ ਅਰਦਾਸ ਕਰਿਆ ਜੀ ਕਿ ਲੰਮੀਆਂ ਉਮਰਾਂ ਵਾਸਤੇ ਹਮੇਸ਼ਾ ਖੁਸ਼ ਰਹਿਣ, ਦਿਨ ਰਾਤ ਸੱਚ ਨੂੰ ਵਿਖਾਉਣ ਵਾਸਤੇ। ਸਾਡੇ ਸੰਸਾਰ ਭੂਸ਼ਣ ਵੀਰ ਜੀ ਦਾ ਦਿਲੋਂ ਧੰਨਵਾਦ ਜੋ ਸਾਨੂੰ ਹਮੇਸ਼ਾ ਇੱਕ ਛੋਟੇ ਭਰਾ ਵਾਂਗੂ ਹਮੇਸ਼ਾ ਗਾਈਡ ਕਰਦੇ ਜਾਂਦੇ ਨੇ। ਹਰ ਇੱਕ ਸਲਾਹ ਸਾਨੂੰ ਦਿੰਦੇ ਨੇ ਕਿ ਸਹੀ ਜਗ੍ਹਾ ਤੇ ਮੰਨ ਲਓ ਕੋਈ ਦਿੱਕਤ ਆਂਦੀ ਹੈ ਸਾਨੂੰ, ਅਸੀਂ ਅੱਧੀ ਰਾਤ ਨੂੰ ਵੀ ਆਪਣੇ ਭੂਸ਼ਣ ਭਈਆ ਨੂੰ ਫੋਨ ਕਰਦੀ ਤੇ ਨਾਲ ਸਾਡੇ ਤੁਰਦੇ ਨੇ। ਤੇ ਤਾਂ ਬੱਚੇ ਸਾਡੇ ਹਮੇਸ਼ਾ ਜ਼ਰੂਰਤਮੰਦ ਪਰਿਵਾਰਾਂ ਦੇ ਇਲਾਜ ਦੀ ਪੋਸਟਾਂ ਵਿੱਚ ਪੂਰਾ ਦਿਨ ਰਾਤ ਇੱਕ ਕਰ ਦਿੰਦੇ ਨੇ। ਤਾਂ ਮੀਡੀਆ ਦਾ ਜਿਹੜਾ ਪਲੇਟਫਾਰਮ ਹੈ ਸਾਡਾ ਨਾਲ ਸਾਡੇ ਨਾ ਹੋਵੇ ਤੇ ਅਸੀਂ ਬਿਲਕੁਲ ਅਧੂਰੇ ਹਾਂ। ਕਹਿੰਦੇ ਨੇ ਸਾਰਿਆਂ ਨਾਲ ਮਿਲ ਕੇ ਅਸੀਂ ਆ ਪਰਿਵਾਰ ਚਲਾ ਰਹੇ ਹਾਂ। ਤੁਹਾਡਾ ਦਿਲੋਂ ਧੰਨਵਾਦ ਹੈ ਬੇਟਾ ਜੋ ਤੁਸੀਂ ਹਮੇਸ਼ਾ ਸਪੋਰਟ ਕਰਦੇ ਹੋ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਜੈ ਸ਼੍ਰੀ ਸ਼ਾਮ, ਜੈ ਮਾਤਾ ਦੀ ਜੀ।